ਪੰਜਾਬ ਦੇ ਜ਼ਿਲ੍ਹਾ ਸੰਗਰੂਰ ਵਿੱਚ ਸੰਗਰੂਰ ਦੇ ਸਵਤੰਤਰਤਾ ਸੈਨਾਨੀਆਂ ਨੇ ਕੈਬਨਿਟ ਮੰਤਰੀ ਦੀ ਕੋਠੀ ਦੇ ਬਾਹਰ ਬੈਠ ਕੇ ਰੋਸ ਪ੍ਰਦਰਸ਼ਨ ਕੀਤਾ। ਇਸ ਰੋਸ ਪ੍ਰਦਰਸ਼ਨ ਵਿੱਚ ਉਹ ਪਰਿਵਾਰ ਵੀ ਸ਼ਾਮਿਲ ਰਹੇ ਜਿਨ੍ਹਾਂ ਦੇ ਪਰਿਵਾਰਾਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਕੁਰਬਾਨੀਆਂ ਦਿੱਤੀਆਂ ਨੇ। ਜਾਣਕਾਰੀ ਮੁਤਾਬਿਕ ਫਰੀਡਮ ਫਾਈਟਰ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲ ਕੇ ਆਪਣੀ ਕੁਝ ਮੰਗਾਂ ਨੂੰ ਮੁੱਖ ਮੰਤਰੀ ਦੇ ਸਾਹਮਣੇ ਰੱਖਣਾ ਚਾਹੁੰਦੇ ਸੀ, ਜਿਸ ਲਈ ਉਹਨਾਂ ਨੂੰ ਪਿਛਲੇ ਲੰਮੇ ਸਮੇਂ ਤੋਂ ਆਸ਼ਵਾਸਨ ਹੀ ਮਿਲ ਰਹੇ ਨੇ, ਜਿਸ ਕਰਕੇ ਲਗਾਤਾਰ ਮੀਟਿੰਗ ਨਾ ਮਿਲਣ ਦੇ ਚਲਦਿਆਂ ਫਰੀਡਮ ਫਾਈਟਰ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਗੁੱਸੇ 'ਚ ਆ ਕੇ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਦੀ ਕੋਠੀ ਦੇ ਅੱਗੇ ਧਰਨਾ ਦਿੱਤਾ। ਹਾਂ ਹਰਿੰਦਰ, ਇਹ ਟੈਲੀਫੋਨ ਤੇ ਗੱਲ ਹਰਿੰਦਰ ਖਾਲਸਾ ਜੀ ਨਾਲ ਹੋਈ ਹੈ, ਮੇਰੇ ਸਾਹਮਣੇ ਹੋਈ ਹੈ, ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਸੀਐਮ ਤੋਂ ਸੀਐਮ ਹਾਊਸ 'ਚ ਫੋਨ ਲੈ ਕੇ ਤੇ ਇਹਨਾਂ ਨਾਲ ਜਲਦੀ ਹੀ ਮੀਟਿੰਗ ਕਰਕੇ ਇਹਨਾਂ ਦੀ ਮੰਗਾਂ ਤੇ ਹਮਦਰਦੀ ਨਾਲ ਵਿਚਾਰ ਕੀਤਾ ਜਾਊਗਾ। ਜ਼ਿਲ੍ਹਾ ਸਾਹਿਬ ਇਹਨਾਂ ਨੂੰ ਅਲਟੀਮੇਟਮ ਵੀ ਦਿੱਤਾ 23 ਤਰੀਕ ਦਾ, ਜੇਕਰ ਇਹਨਾਂ ਨੇ ਕੋਈ ਮੰਗਾਂ ਦੀ ਸੁਣਵਾਈ ਨਹੀਂ ਹੁੰਦੀ ਤਾਂ 23 ਤਰੀਕ ਨੂੰ ਇਹ ਜੰਗੀ ਪੱਧਰ ਤੇ ਇੱਕ ਸੰਘਰਸ਼ ਦੇ ਰੂਪ। ਮੈਂ ਬਸ ਇਹੀ ਬੇਨਤੀ ਕਰੂੰਗਾ ਕਿ ਫਰੀਡਮ ਫਾਈਟ ਨੇ ਸਤਿਕਾਰਯੋਗ ਨੇ ਜੋ ਵੀ ਮਤਲਬ ਫੈਸਲਾ ਲੈਣਗੇ ਉਹ ਨਿਮਰਤਾ ਨਾਲ ਤੇ ਸਹਿਜਤਾ ਨਾਲ, ਸ਼ਾਂਤੀ ਨਾਲ, ਜੋ ਵੀ ਇਹਨਾਂ ਦੀਆਂ ਮੰਗਾਂ ਨੇ ਉਹ ਰੱਖ ਸਕਦੇ ਨੇ। ਆਈ ਨਾਮ ਕੀ ਤੁਹਾਡਾ ਜੀ? ਹਰਿੰਦਰਪਾਲ ਸਿੰਘ ਖਾਲਸਾ। ਤੁਹਾਡਾ ਅਹੁਦਾ ਕੀ ਹੈ ਜੀ? ਮੈਂ ਸਟੇਟ ਪ੍ਰੈਜ਼ੀਡੈਂਟ ਹਾਂ। ਅੱਛਾ ਖਾਲਸਾ ਜੀ, ਤੁਸੀਂ ਇਹ ਦੱਸੋ ਅੱਜ ਤੁਸੀਂ ਆਪਣੀਆਂ ਕੀ ਮੰਗਾਂ ਲੈ ਕੇ ਮੰਗਾਂ ਨਹੀਂ, ਅਸੀਂ ਇਹਨੂੰ ਅੱਜ ਸਿੰਗਲਾ ਸਾਹਿਬ ਨੂੰ ਯਾਦ ਕਰਾਉਣ ਆਇਆ। ਇਹਨਾਂ ਨੇ ਊਧਮ ਸਿੰਘ ਦੇ ਬੁੱਤ 'ਤੇ 31 ਜੁਲਾਈ ਨੂੰ ਇਹਨਾਂ ਵਾਅਦਾ ਕੀਤਾ ਸੀਗਾ ਵੀ ਅਸੀਂ ਕੈਪਟਨ ਨਾਲ 10 ਦਿਨਾਂ ਦੇ ਵਿੱਚ ਮੀਟਿੰਗ ਕਰਾਵਾਂਗੇ। ਅਸੀਂ ਉਹਨਾਂ ਨੂੰ ਪੁੱਛਿਆ ਸੀ ਵੀ ਊਧਮ ਸਿੰਘ ਦੇ ਪਰਿਵਾਰਾਂ ਨੂੰ 7-7 ਨੂੰ 8-8 ਨੌਕਰੀ ਮਿਲ ਗਈ, ਲੌਂਗੋਵਾਲ ਹਰਚੰਦ ਸਿੰਘ ਲੌਂਗੋਵਾਲ ਦੇ ਪਰਿਵਾਰ ਨੂੰ ਨੌਕਰੀ ਮਿਲ ਗਈ, ਕੀ ਉਹਨਾਂ ਦੇ ਪੁੱਤ ਪੋਤੇ ਸਨ ਉਹਨਾਂ ਨਾਲ, ਉਹਨਾਂ ਨੂੰ ਨੌਕਰੀ ਕਿਉਂ? ਸਾਡੇ ਬਜ਼ੁਰਗਾਂ ਨੂੰ ਇੰਨੇ ਆਜ਼ਾਦੀ ਲੜਾਈ ਲੜੀ ਹੈ, ਸਾਡੇ ਬੱਚਿਆਂ ਨੂੰ ਕਿਉਂ ਨਹੀਂ? ਉਹਨਾਂ ਨੇ ਵਾਅਦਾ ਕੀਤਾ ਸੀ ਜਿਹੜੀਆਂ ਮੰਗਾਂ ਨੇ ਸਾਡੀਆਂ, ਇੱਕ ਟੋਲ ਪਲਾਜ਼ਾ, ਇੱਕ ਆਪਣਾ ਬੱਸ ਪਾਸ, ਇੱਕ ਬਿਜਲੀ ਦਾ ਬਿੱਲ ਮਾਫ਼, ਇਹਦੇ 'ਤੇ ਇਹਨਾਂ ਨੇ ਸ਼ਰਤਾਂ ਲਾ ਦਿੱਤੀਆਂ। 300 ਯੂਨਿਟ ਉਹਨਾਂ ਨੂੰ ਮਾਫ਼ ਹੋਏਗੀ ਜਿਨ੍ਹਾਂ ਦੇ ਘਰ 1 ਕਿਲੋ ਵਾਟ ਹੈ। ਮੈਂ ਪੁੱਛਣਾ ਚਾਹੁੰਦਾ ਇਹਨਾਂ ਦੇ ਕਿਸੇ ਮੰਤਰੀ ਦੇ ਪੀਏ ਦੇ ਘਰ ਵੀ 1 ਕਿਲੋ ਵਾਟ ਹੋਵੇ, SC BC ਨੂੰ ਸਾਰਿਆਂ ਨੂੰ ਮਾਫ਼ ਹੈ ਕਿ ਫਿਰ ਜਿਹਨਾਂ ਨੇ ਦੇਸ਼ ਯਾਦ ਕਰਾਇਆ ਉਹਨਾਂ ਨੂੰ ਕਿਉਂ ਨਹੀਂ? ਇਹੀ ਹਾਲ ਸਾਡੇ ਸੰਗਰੂਰ ਦਾ ਹੈ। 22 ਸਾਲਾਂ ਤੋਂ ਮੰਗ ਹੈ ਇੱਕ ਯਾਦਗਾਰੀ ਹਾਲ ਦੀ, ਇੱਕ 200 ਗਜ਼ ਜਗ੍ਹਾ ਨਹੀਂ ਦੇ ਸਕਦਾ ਜ਼ਿਲ੍ਹਾ ਪ੍ਰਸ਼ਾਸਨ। ਇੱਕ ਨੇਤਾ ਹੀ ਸੁਭਾਸ਼ ਚੰਦਰ ਬੋਸ ਚੌਂਕ ਹੈ, ਉਹਦੀ ਹਾਲਤ ਦੇਖੋ ਜਾ ਕੇ ਕੀ ਹੈ। 23 ਜਨਵਰੀ ਆ ਰਹੀ ਹੈ, ਉਦੋਂ ਪਹਿਲਾਂ ਜੇ ਜ਼ਿਲ੍ਹਾ ਪ੍ਰਸ਼ਾਸਨ ਨੇ ਉਹਦੀ ਮੇਨਟੇਨੈਂਸ ਨਾ ਕੀਤੀ ਅਤੇ ਸਾਨੂੰ ਯਾਦਗਾਰ ਹਾਲ ਨਾ ਦਿੱਤਾ ਅਤੇ ਸਾਡੀਆਂ ਜਿਹੜੀਆਂ ਮੰਗਾਂ ਮੰਗਣੀਆਂ ਨੇ ਸਰਕਾਰ ਨੇ ਨੋਟੀਫਿਕੇਸ਼ਨ ਉਹਨਾਂ 'ਤੇ ਜਾਰੀ ਨਾ ਕੀਤਾ, ਤਾਂ ਅਸੀਂ 23 ਤਾਰੀਖ ਨੂੰ ਸੁਭਾਸ਼ ਚੰਦਰ ਬੋਸ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਪਟਿਆਲਾ ਵਿਖੇ। ਉਸ ਤੋਂ ਬਾਅਦ ਸਾਡਾ ਸੰਘਰਸ਼ ਸ਼ੁਰੂ ਹੋ ਜਾਏਗਾ। ਜੇ ਨਾ ਮੰਨਾਂ ਮੰਗੀਆਂ ਤਾਂ ਅਸੀਂ 26 ਜਨਵਰੀ ਨੂੰ ਬਾਈਕਾਟ ਵੀ ਕਰ ਸਕਦੇ ਹਾਂ। ਇਹ ਸਰਕਾਰ ਨੇ ਦੇਖਣਾ ਵੀ ਕੀ ਕਰਨਾ ਹੈਗਾ। ਮੋਹਕਮ ਸਿੰਘ ਜੀ, ਹਾਂਜੀ, ਤੁਸੀਂ ਅੱਜ ਸਿੰਗਲਾ ਸਾਹਿਬ ਦੇ ਕੋਠੇ ਘਰਾਓ ਕੀਤਾ ਹੈ, ਹਾਂਜੀ, ਆਪਣੀਆਂ ਕੀ ਮੰਗਾਂ ਲੈ ਕੇ ਘਰਾਓ ਕੀਤਾ ਜੀ? ਸਾਡੀਆਂ ਮੰਗਾਂ ਜੀ, ਇਹ ਸਰਕਾਰ ਨੂੰ ਅਸੀਂ ਪਹਿਲਾਂ ਬੜੀ ਦਫਾ ਦੇ ਚੁੱਕੇ ਆ। ਜਿਹੜੀਆਂ ਮੰਗਾਂ ਇਹਨਾਂ ਨੇ ਸਰਕਾਰ ਨੇ ਮੰਨੀਆਂ ਨੇ ਉਹ ਉਹਨਾਂ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਕਰ ਰਹੇ। ਮੰਗਾਂ ਇਹ ਨੇ ਕਿ ਇੱਕ ਤਾਂ ਫਰੀਡਮ ਫਾਈਟਰ ਦੇ ਜਿਹੜੇ ਸਹੂਲਤਾਂ ਨੇ ਇਹਨਾਂ ਦੇ ਬੱਚਿਆਂ ਨੂੰ ਦਿੱਤੀਆਂ ਜਾਣ, ਉੱਤਰਾਧਿਕਾਰੀਆਂ ਨੂੰ, ਕਿਉਂਕਿ ਫਰੀਡਮ ਫਾਈਟਰ ਆਪਦੇ ਵਿਚਾਰੇ ਕੁਰਬਾਨੀ ਕਰਕੇ ਚਲੇ ਗਏ ਦੇਸ਼ ਆਜ਼ਾਦ ਕਰਾ ਕੇ। ਇਹ ਜਿਹੜੇ ਇਹਨਾਂ ਦੇ ਬੱਚੇ ਨੇ ਸਾਰੇ ਕੁਛ ਅਨਪੜ੍ਹ ਨੇ, ਕੁਝ ਕਾਰੋਬਾਰ ਇਹਨਾਂ ਦਾ ਕੋਈ ਨਹੀਂ, ਸਰਕਾਰ ਇਹਨਾਂ ਦੀ ਇਮਦਾਦ ਕਰੇ, ਇਹਨਾਂ ਨੂੰ ਫਰੀਡਮ ਫਾਈਟਰ ਵਾਲੀਆਂ ਸਹੂਲਤਾਂ ਦੇਵੇ ਤਾਂ ਕਿ ਆਪਣਾ ਜਿਹੜਾ ਜੀਵਨ ਹੈ ਪੂਰਾ ਕਰਨ। 3 ਪੁਸ਼ਤਾਂ ਸਰਕਾਰ ਨੇ ਮੰਨੀਆਂ, ਉੱਧਰ ਰਹਿ ਹੀ 1 ਪੁਸ਼ਤ ਗਈ ਹੈ। ਫਰੀਡਮ ਫਾਈਟਰ ਵੀ ਚਲੇ ਗਏ, ਉਹਨਾਂ ਦੇ ਪੁੱਤਰ ਸੀ ਜਿਹੜੇ ਬੁੱਢੇ ਹੋ ਗਏ ਉਹ ਵੀ ਚਲੇ ਗਏ ਅਤੇ ਰਹਿ ਗਏ ਹੁਣ ਪੋਤਰੇ। ਉਹਨਾਂ ਨੂੰ ਜੇ ਸਰਕਾਰ ਮਦਦ ਕਰੇ ਤਾਂ ਉਹ ਵੀ ਤਾਂ ਕਿ ਉਹਨਾਂ ਦਾ ਵਿਚਾਰ ਦੇ ਸੁੱਖ 'ਤੇ ਲੱਗ ਜਾਣ। ਫਰੀਡਮ ਫਾਈਟਰਾਂ ਨੇ ਆਪਣੇ ਘਰ ਗੁਆ ਲਿਆ, ਸਾਰਾ ਕੁਛ ਕਰਤਾ, ਦੇਸ਼ ਆਜ਼ਾਦ ਕਰਾਤਾ, ਪਰ ਜਿਹਨਾਂ ਕੋਲ ਕੁਰਸੀ ਆ ਗਏ ਨੇ ਉਹ ਕਹਿੰਦੇ ਨੇ ਵੀ ਸਾਡੇ ਘਰ ਪਰੇ ਜੇ, ਇਹਨਾਂ ਨੂੰ ਕੋਈ ਪੁੱਛਦਾ ਇੱਥੋਂ ਤੱਕ ਨਹੀਂ ਪਤਾ ਸਰਕਾਰ ਦੇ ਬੰਦਿਆਂ ਨੂੰ ਕਿ ਫਰੀਡਮ ਫਾਈਟਰ ਹੈ ਕੌਣ ਨੇ। ਜੇ ਪੁੱਛੋ ਤਾਂ ਕਹਿੰਦੇ ਫਰੀਡਮ ਫਾਈਟਰ ਹੁੰਦੇ ਕੌਣ ਨੇ। ਇਸ ਕਰਕੇ ਇਹਨਾਂ ਦਾ ਕੋਈ ਮਾਨ ਸਤਿਕਾਰ ਨਹੀਂ ਰਿਹਾ ਸਰਕਾਰ, ਇਹਨਾਂ ਦਾ ਮਾਨ ਸਤਿਕਾਰ ਔਰ ਹਰਿਆਣਾ ਸਰਕਾਰ ਫਰੀਡਮ ਫਾਈਟਰ, ਦੇਖੋ ਇੱਕੋ ਦੇਸ਼ ਇੱਕੋ
ਸੂਬਾ ਸੀ ਇਹ। ਹਰਿਆਣਾ ਸਰਕਾਰ 27,000 ਰੁਪਇਆ ਪੈਸੇ ਦੇ ਰਹੀ ਹੈ, ਪੰਜਾਬ ਸਰਕਾਰ 7,500 ਦੇ ਰਹੀ ਹੈ 15 ਸਾਲ ਤੋਂ, ਔਰ ਦੇਖੋ ਕਿੰਨੀ ਬੇਨਿਆਈ ਹੈ। 7,500 ਰੁਪਇਆ ਕਿੱਥੇ ਹਰਿਆਣਾ ਸਰਕਾਰ 27,000 ਦੇ ਰਹੀ? ਉੱਤਰਾਖੰਡ ਨੇ, ਉੱਤਰਾਖੰਡ ਦੀ ਵੀ 27,000 ਰੁਪਇਆ ਨਹੀਂ, ਉੱਤਰਾਖੰਡ ਨੇ ਬੱਚਿਆਂ ਨੂੰ ਵੀ ਦਿੱਤੀ। ਹਾਂ, ਉਹਨਾਂ ਨੇ ਬੱਚਿਆਂ ਨੂੰ ਵੀ ਪੈਨਸ਼ਨ ਲਾ ਮੇਰੇ ਕੋਲ ਚਿੱਠੀ ਹੈ। ਹਾਂ, ਅਸੀਂ ਕਹਿੰਦੇ ਹਾਂ ਵੀ ਉਸੇ ਹਿਸਾਬ ਨਾਲ ਅਧਿਕਾਰੀਆਂ ਨੂੰ ਵੀ ਉਸੇ ਬੇਸ 'ਤੇ ਇਹਨਾਂ ਨੂੰ ਪੈਨਸ਼ਨ ਦਿੱਤੀ ਜਾਏ, ਤਾਂ ਕਿ ਵੀ ਜਿਹੜੇ ਆਪਣੇ ਚੜ੍ਹ। ਦੂਸਰੀ ਗੱਲ ਇਹ ਹੈ ਕਿ ਜਿਹੜੇ ਫਰੀਡਮ ਫਾਈਟਰਾਂ ਦੇ ਪੁੱਤਰ ਜਾਂ ਪੁੱਤਰ ਵਿਆਹੇ ਗਏ, ਪੋਤਰੇ ਜਾਂ ਦੋਤਰੇ ਹੋਣਗੇ ਵੱਧ ਤੋਂ ਵੱਧ।